ਚੋਰਾਂ ਨੇ ਹੁਣ ਹਸਪਤਾਲ ਨੂੰ ਨਿਸ਼ਾਨਾ ਬਣਾਇਆ। ਇੱਕ ਚੋਰ ਹਸਪਤਾਲ ਦੇ ਅੰਦਰ ਵੜਿਆ ਤੇ ਗੋਲਕ ਤੋੜ ਕੇ ਨਗਦੀ ਚੋਰੀ ਕਰਕੇ ਫਰਾਰ ਹੋ ਗਿਆ। ਇਸ ਗੱਲੇ ਦੇ ਵਿੱਚ 3,20,000 ਰੁਪਏ ਰੱਖੇ ਹੋਏ ਸਨ ਜਿਨ੍ਹਾਂ ਨੂੰ ਚੋਰ ਚੋਰੀ ਕਰਕੇ ਫਰਾਰ ਹੋ ਗਿਆ ਅਤੇ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਦੋ ਚੋਰ ਪਹਿਲਾਂ ਆਉਂਦੇ ਨੇ ਤੇ ਕੈਮਰਾ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਜਦੋਂ ਉਹਨਾਂ ਤੋਂ ਸੀਸੀਟੀਵੀ ਕੈਮਰਾ ਨਹੀਂ ਟੁੱਟਦਾ ਤਾਂ ਉਹ ਹਸਪਤਾਲ ਦਾ ਸ਼ਟਰ ਤੋੜਦੇ ਨੇ ਤੇ ਕੈਸ਼ ਕਾਊਂਟਰ ਤੇ 3,20,000 ਰੁਪਏ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ, ਜਿਸ ਦੀ ਪੂਰੀ ਵਾਰਦਾਤ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਹ ਤਾਜ਼ਾ ਮਾਮਲਾ ਫਿਰੋਜ਼ਪੁਰ ਕੈਂਟ ਤੋਂ ਸਾਹਮਣੇ ਹੈ ਜਿੱਥੇ ਚੋਰਾਂ ਨੇ ਇਸ ਹਸਪਤਾਲ ਨੂੰ ਆਪਣਾ ਨਿਸ਼ਾਨਾ ਬਣਾਇਆ। ਹਾਲਾਂਕਿ ਪੁਲਿਸ ਵੱਲੋਂ ਸੁਰੱਖਿਆ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਤਾਂ ਵੀ ਲਗਾਤਾਰ ਚੋਰੀਆਂ ਹੁੰਦੀਆਂ ਦਿਸਦੀਆਂ ਨਜ਼ਰ ਆ ਰਹੀਆਂ ਨੇ ਤੇ ਹੁਣ ਇਹ ਮਾਮਲਾ ਫਿਰੋਜ਼ਪੁਰ ਕੈਂਟ ਤੋਂ ਸਾਹਮਣੇ ਹੈ ਜਿੱਥੇ ਚੋਰਾਂ ਨੇ ਇੱਕ ਹਸਪਤਾਲ ਨੂੰ ਨਿਸ਼ਾਨਾ ਬਣਾਇਆ ਤੇ ਚੋਰੀ ਦੀ ਇਹ ਸਾਰੀ ਵਾਰਦਾਤ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਫਿਲਹਾਲ ਪੁਲਿਸ ਨੇ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਤੇ ਚੋਰਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ ਤੇ ਪੁਲਿਸ ਦਾਅਵਾ ਕਰ ਰਹੀ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਵੀ ਕਰ ਲਿਆ ਜਾਵੇਗਾ। ਹਾਂਜੀ, ਐਕਚੁਲੀ ਮੇਰਾ ਹੋਸਪਿਟਲ ਹੈ SSK ਇੰਡੋ ਸਾਈਕੈਟਰੀ ਹੋਸਪਿਟਲ। ਸਵੇਰੇ 4 ਵਜੇ ਦੇ ਕਰੀਬ ਦੋ ਬੰਦੇ ਆਉਂਦੇ ਅਤੇ ਸ਼ਟਰ ਲੋਕ ਸੀਗਾ, ਸ਼ਟਰ ਤੋੜਿਆ। ਉਸ ਤੋਂ ਬਾਅਦ ਕੈਸ਼ ਕਾਊਂਟਰ ਤੋਂ 3,20,000 ਰੁਪਏ ਦੀ ਅਮਾਊਂਟ ਉਹ ਕੱਢ ਕੇ ਲੈ ਗਏ ਅਤੇ ਇਸੇ ਵਾਸਤੇ ਪ੍ਰਸ਼ਾਸਨ ਨੂੰ ਦਰਖਾਸਤ ਹੈ ਕਿ ਵੀ ਕਿਤੇ ਅਗੇਂਸਟ ਸਟ੍ਰਿਕਟ ਐਕਸ਼ਨ ਲਿੱਤਾ ਜਾਵੇ। ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ? ਮੈਨੂੰ ਪਤਾ ਲੱਗਿਆ ਜਦੋਂ ਸਵੇਰੇ ਸਟਾਫ ਆਇਆ ਅਤੇ ਉਹਨਾਂ ਨੇ ਦੱਸਿਆ ਕਿ ਵੀ ਐਵੇਂ ਐਵੇਂ ਕਰਕੇ ਕਿ ਆਪਣਾ ਜਿਹੜਾ ਕੈਸ਼ ਕਾਊਂਟਰ ਹੈਗਾ ਉਹਦਾ ਲੋਕ ਟੁੱਟ ਗਿਆ ਅਤੇ ਬਾਹਰੋਂ ਜਿਹੜਾ ਸ਼ਟਰ ਹੈ ਉਹਦਾ ਵੀ ਲੋਕ ਤੋੜਿਆ ਗਿਆ। ਪ੍ਰਸ਼ਾਸਨ 'ਤੇ ਕੀ ਮੌਕਾ ਦੇ? ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਬਈ ਜਿਹੜੀ ਜਾਇਜ਼ ਕਾਰਵਾਈ ਹੈ ਉਹ ਕਰਨ ਅਤੇ ਸਟ੍ਰਿਕਟਨੈਸ ਵਰਤੀ ਜਾਵੇ ਇਹਨਾਂ ਲੋਕਾਂ ਪਿੱਛੇ। ਚੋਰਾਂ ਨੇ ਹੁਣ ਹਸਪਤਾਲ ਨੂੰ ਨਿਸ਼ਾਨਾ ਬਣਾਇਆ। ਇੱਕ ਚੋਰ ਹਸਪਤਾਲ ਦੇ ਅੰਦਰ ਵੜਿਆ ਤੇ ਗੋਲਕ ਤੋੜ ਕੇ ਨਗਦੀ ਚੋਰੀ ਕਰਕੇ ਫਰਾਰ ਹੋ ਗਿਆ। ਇਸ ਗੱਲੇ ਦੇ ਵਿੱਚ 3,20,000 ਰੁਪਏ ਰੱਖੇ ਹੋਏ ਸਨ ਜਿਨ੍ਹਾਂ ਨੂੰ ਚੋਰ ਚੋਰੀ ਕਰਕੇ ਫਰਾਰ ਹੋ ਗਿਆ ਅਤੇ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਦੋ ਚੋਰ ਪਹਿਲਾਂ ਆਉਂਦੇ ਨੇ ਤੇ ਕੈਮਰਾ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਜਦੋਂ ਉਹਨਾਂ ਤੋਂ ਸੀਸੀਟੀਵੀ ਕੈਮਰਾ ਨਹੀਂ ਟੁੱਟਦਾ ਤਾਂ ਉਹ ਹਸਪਤਾਲ ਦਾ ਸ਼ਟਰ ਤੋੜਦੇ ਨੇ ਤੇ ਕੈਸ਼ ਕਾਊਂਟਰ ਤੇ 3,20,000 ਰੁਪਏ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ, ਜਿਸ ਦੀ ਪੂਰੀ ਵਾਰਦਾਤ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਹ ਤਾਜ਼ਾ ਮਾਮਲਾ ਫਿਰੋਜ਼ਪੁਰ ਕੈਂਟ ਤੋਂ ਸਾਹਮਣੇ ਹੈ ਜਿੱਥੇ ਚੋਰਾਂ ਨੇ ਇਸ ਹਸਪਤਾਲ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ। ਹਾਲਾਂਕਿ ਪੁਲਿਸ ਵੱਲੋਂ ਸੁਰੱਖਿਆ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਤਾਂ ਵੀ ਲਗਾਤਾਰ ਚੋਰੀਆਂ ਹੁੰਦੀਆਂ ਦਿਸਦੀਆਂ ਨਜ਼ਰ ਆ ਰਹੀਆਂ ਨੇ ਤੇ ਹੁਣ ਇਹ ਮਾਮਲਾ ਫਿਰੋਜ਼ਪੁਰ ਕੈਂਟ ਤੋਂ ਸਾਹਮਣੇ ਹੈ ਜਿੱਥੇ ਚੋਰਾਂ ਨੇ ਇੱਕ ਹਸਪਤਾਲ ਨੂੰ ਨਿਸ਼ਾਨਾ ਬਣਾਇਆ ਤੇ ਚੋਰੀ ਦੀ ਇਹ ਸਾਰੀ ਵਾਰਦਾਤ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਫਿਲਹਾਲ ਪੁਲਿਸ ਨੇ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਤੇ ਚੋਰਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ ਤੇ ਪੁਲਿਸ ਦਾਅਵਾ ਕਰ ਰਹੀ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਵੀ ਕਰ ਲਿਆ ਜਾਵੇਗਾ। ਹਾਂਜੀ, ਐਕਚੁਲੀ ਮੇਰਾ ਹੋਸਪਿਟਲ ਹੈ SSK ਇੰਡੋ ਸਾਈਕੈਟਰੀ ਹੋਸਪਿਟਲ। ਸਵੇਰੇ 4 ਵਜੇ ਦੇ ਕਰੀਬ ਦੋ ਬੰਦੇ ਆਉਂਦੇ ਅਤੇ ਸ਼ਟਰ ਲੋਕ ਸੀਗਾ, ਸ਼ਟਰ ਤੋੜਿਆ। ਉਸ ਤੋਂ ਬਾਅਦ ਕੈਸ਼ ਕਾਊਂਟਰ ਤੋਂ 3,20,000 ਰੁਪਏ ਦੀ ਅਮਾਊਂਟ ਉਹ ਕੱਢ ਕੇ ਲੈ ਗਏ ਅਤੇ ਇਸੇ ਵਾਸਤੇ ਪ੍ਰਸ਼ਾਸਨ ਨੂੰ ਦਰਖਾਸਤ ਹੈ ਕਿ ਵੀ ਕਿਤੇ ਅਗੇਂਸਟ ਸਟ੍ਰਿਕਟ ਐਕਸ਼ਨ ਲਿੱਤਾ ਜਾਵੇ। ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ? ਮੈਨੂੰ ਪਤਾ ਲੱਗਿਆ ਜਦੋਂ ਸਵੇਰੇ ਸਟਾਫ ਆਇਆ
ਤੇ ਉਹਨਾਂ ਨੇ ਦੱਸਿਆ ਕਿ ਵੀ ਐਵੇਂ ਐਵੇਂ ਕਰਕੇ ਕਿ ਆਪਣਾ ਜਿਹੜਾ ਕੈਸ਼ ਕਾਊਂਟਰ ਹੈਗਾ ਉਹ ਉਹਦਾ ਲੋਕ ਟੁੱਟ ਗਿਆ ਅਤੇ ਬਾਹਰੋਂ ਜਿਹੜਾ ਸ਼ਟਰ ਹੈ ਉਹਦਾ ਵੀ ਲੋਕ ਤੋੜਿਆ ਗਿਆ। ਪ੍ਰਸ਼ਾਸਨ ਤੋਂ ਕੀ ਮੌਕਾ ਦੇ? ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਬਈ ਜਿਹੜੀ ਜਾਇਜ਼ ਕਾਰਵਾਈ ਹੈ ਉਹ ਕਰਨ ਅਤੇ ਸਟ੍ਰਿਕਟਨੈਸ ਵਰਤੀ ਜਾਵੇ ਇਹਨਾਂ ਲੋਕਾਂ ਪਿੱਛੇ।